میں ذکر کر رہا ہوں. احادیث و روایات محمد و آل محمد وچ پتر کو نعمت آکھا گے دھی کو رحمت آکھا گے. نہیں زیادہ وقت ہے اور نہیں کوئی پڑھن والن دی کمی قلت ہے. پتر نعمت دھی رحمت. توجہ رکھا ہے بھائی, نعمت بھی اللہ دی طرفوں ہے, رحمت بھی. جڑیاں چیزاں اللہ دی طرف آمن او نہ زحمت ہوندیاں نہ مصیبت ہوندیاں نہ وبال ہوندیاں. یعنی بیٹیاں اللہ بھیج کے دسے کہ اس دا احترام کرائے, ایک میں بھیج رہے ہیں. فطرتن جبلتن مزاجن خمیرن نعمت پیو دے قریب راندی ہے, فطرتن رحمت ماں دے قریب راندی ہے. زیادہ پیو دے قریب رہن دی وجہ تو پیو دے کمالات آہستہ آہستہ پتر وچ منتقل تھینے, پر غور ہی کوئی نہیں. ماں دی قربت دی وجہ تو ماں دے صفات بیٹی وچ منتقل ہو. بیٹا وارث پیو دا کمالات دے حوالے نا, بیٹی مظہر ماں دی. کدہ ہی پتر اچ ماں دے کمالات نہ دیکھ سو, کدہ ہی دھی اچ پیو دے صفات نہ دیکھ سو. توجہ ہے, مگر میں محققین عالم دی اکھ اچ اکھ پا کے ایک بات کرنا چاہنا. صبح ازل تو گھن کے شام ابد تک واحد بنت علی سائنے جائیں پہلا نیچر تے جبلت دا قانون تروڑ کے دسے میں صرف ماں دی وارث نہیں میں باب علی دی وارث. جگائی گا توجہ رکھا ہے بھائی کہ میں باپ دے کمالات ابھی پیکا رہا ہوں, ماں دے صفات ابھی مظہر ہوں. کیویں؟ عصمت و طہارت اچ دیکھو ماں نظر آندی ہے, رب و جلال اچ دیکھو بابا علی نظر آندی ہے. چلو میں مزید آسان کر دینا جو توڑ تک پچھلے مومنین اور درمیان والا مجمع بھی سمجھ بنے. تسبیح پڑھن چہو بہو ماں بن وین, خطبہ پڑھن چہو بہو بابا علی بن وین. بابا تو کو پڑھائی پسند نہیں تو میں بدل دینا موضوع. پسند ہے یہ موضوع؟ ٹھیک ہے. میں کو کیویں پتہ لگے بھی سارے لوگوں کو پسند ہے موضوع؟ توجہ فرمائی سارے. تاریخ شاہد ہے پوری اسلام دی تاریخ, پوری سیرت آل محمد گواہ ہے کہ پینتن پاک بارہ امام اور چہاردہ معصومین دے بعد, پانچ بارہ چودہ دے بعد, یہ علم میرے سامنے, یہ پہلی بی بی حسین فاتحہ شام دے اندر نام نامی تے اسم گرامی خود اللہ آپ منتخب کیا. توجہ نہیں فرمائی, شاید میں متوجہ نہیں کر سکا. لوگاں دے اماماں دے نام نانکاں ڈاڈکاں رکھیں, تواڈی عیسین دا نام خود اللہ منتخب. تساں توجہ ہی نہیں فرمائی. اللہ نے بھی کیا سنیا وے, اللہ نے عیسین دا نام رکھا. اور کیا اس با مسمہ نام بی بی دا, ہے یا زین و ابن,
अल्लाह ने सैन का नाम मुंतखब फरमाया। लोगो इसे आम मस्तूर न समझना, इसे आम बेटी न समझना, इसे बशरियत की बेटियों और दुख्तरान की तरह न समझना, ये अली जैसे बाप की जीनत बनकर आई है। सुभान अल्लाह सुभान अल्लाह सुभान। नहीं तो आपको पढ़ाई पसंद नहीं आती, पैसे ठड्डे ठड्डा मूड ते ढिली ढिली दाद जो है इवें ना सही। भाई हुसैन मोसे ने कायनात ता तो पूरी कायनात कर बलावन के हुसैन का शुक्रिया अदा कर। शुक्रिया बंदा फितरतन मोसिन दे अदा कर। हुसैन मोसे ने कायनात केड़ी वड़ी हस्ती है हुसैन जिंदा कायनात ते एहसान है। तवज्जो नहीं फरमाई अलमा की कसम इवे ए सैन खुद कायनात दे मोसिन हुसैन दी मोसन है। चूंकि अयाम में चेलम गुजरे हैं। सुभान अल्लाह सुभान अल्लाह। तबीयत किवें है, पढ़ू या बस करूं ही था। अच्छा तवज्जो भाई जैनो अब जैनब बाप दी जीनत, तवज्जो प्यू दी जीनत। कमजोर प्यू वास्ते औलाद दा जीनत बनना सुख है। हाय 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 हाय। तवज्जो भाई इवें ना ते जिथा प्यू ही अली होवे मैं दुनिया दे उस दानिश्वर को इनाम देसा जिहड़ा पूरी कायनात च कहे सिफत च अली तू कोई बुलंद दिखावे। तवज्जो भाई और अली आधे कह कुवन कायनात आलम दी हर फजीलत हर कमाल दी आखरी हद दा नाम अली है। सुभान क्या सुना वे सही अली तो बड़ा कौन है यार। अली अली बुलंद है तो अल्लाह नाम अली रख। ते ऐसे बाप जिंदे कोल ना कोई वड्डा आलिम ना कोई वड्डा शजा ना कोई वड्डा सखी ते ऐसे बाप दा जीनत और ओई बेटा नहीं बेटा। अच्छा ये भी नहीं जो पुत्र हिन खैर हसन हुसैन जे पुत्री वेड़े च खड़े ने। तवज्जो भाई सही गौर फरमाए 18 फिरावां दी मौजूदगी और उन 18 च हसन हुसैन जैसे इमाम भी मौजूद, मोहम्मद अनफिया अब्बास जैसी हस्तियां खड़ी हैं। मगर बाप दी जीनत इस ऐने तवज्जो और ना मखलूक दा रखा होया हुंदा गुंजाइश हाई बहस दी नाम ही अल्लाह खुद रखा है। तो फिर आओ मेरा साथ दे वाजिया इल्म दोस्त लोगों ने खिताब है। तवज्जो भाई इस मिट्टी धरती इलाके च बड़े बड़े अकाबर शख्सियात दीनी गुजरन गौर फरमाए सदरुल्ला फाजिल और मुमताजुल्ला फाजिल दियाँ डिग्रियां रखने वाले लोग मैं जानना तो वाले इलाके दे तवज्जो बड़ी मार्फत दे हवाले नाल जरखेज मिट्टी है। आओ वो मंजिल तलाश करेंदे हैं जै मंजिल को देख के अल्लाह पहले बीबी का नाम अली जय पीओ दी जीनत रख छोड़ नहीं मैं समझा नहीं सका या थक चुके हो तू सुन सुन
ਬਈ ਜ਼ੀਨਤ ਉਹ ਔਲਾਦ ਬਣਦੀ ਹੈ ਨਾ ਜਿਹੜਾ ਪਿਓ ਮਾਂ ਦਾ ਸਿਰ ਫਖਰ ਦੂਰ ਚਾ ਕਰੇ, ਜੇ ਔਲਾਦ ਤੇ ਬਾਪ ਨਾਜ਼ ਕਰੇ ਉਹ ਜ਼ੀਨਤ ਹੈ ਨਾ ਭਾਈ। ਕਿੱਥਾਂ ਬੀਬੀ ਅਲੀ ਕੋ ਨਾਜ਼ ਕਰਵਾਏ, ਜੋ ਅਲੀ ਨਾਜ਼ ਕੀਤਾ ਬੇਟੀ ਤੇ, ਉਸ ਅਲੀ ਨਾਜ਼ ਕੀਤਾ ਜਿਹਦੇ ਉੱਤੇ ਕਾਇਨਾਤ ਨਾਜ਼ ਕਰਦੀ ਹੈ। ਤੇ ਅੱਲਾ ਕਹੇ ਯਾ ਜ਼ੈਨ ਅਬਿਨ, ਯੇ ਅਲੀ ਜੈਸੇ ਬਾਪ ਕੀ ਜ਼ੀਨਤ ਹੈ। ਚਲੋ ਵਾਹ ਸਹੀ ਬਾਬਾ ਵਾਹ ਸਹੀ। ਮੈਂ ਅਰਜ਼ ਕਰਦਾ ਸ਼ਾਮ ਦੇ ਟੁਕੜੇ ਬਿਲਕੁਲ ਚੁੱਪ ਥੀ ਹੋਏ ਪਰੇਸ਼ਾਨ ਹੋ ਸ਼ਾਮ ਦੇ ਟੁਕੜੇ ਮੁਲਕ ਸ਼ਾਮ ਯਾਰ ਪਹਿਲੀਆਂ ਤ੍ਰੈ ਖਿਲਾਫਤਾਂ ਕੋ ਤਸਲੀਮ ਕੀਤਾ ਹੈ। ਮੇਰੀ ਫਹਿਮ ਮੁਤਾਬਿਕ ਜਿੱਥ ਹਸੈਨ ਅਲੀ ਜੇ ਪਿਓ ਦੀ ਜ਼ੀਨਤ ਹੈ, ਨਹੀਂ ਗੌਰ ਫਰਮਾਇਆ ਪਹਿਲੀਆਂ ਤ੍ਰੈ ਖਿਲਾਫਤਾਂ ਸਾਈ ਸ਼ਾਮ ਤਸਲੀਮ ਕੀਤੀਆਂ। ਖਲੀਫੇ ਅਵਲ ਕੋ ਸ਼ਾਮ ਮੰਨੇ, ਦੋਵਮ ਕੋ ਮੰਨੇ, ਸਿਵਮ ਕੋ ਮੰਨੇ, ਤਵੱਜੋ। ਇਹ ਤ੍ਰੈ ਖਿਲਾਫਤਾਂ ਦਾ 25 ਸਾਲ ਜ਼ਮਾਨਾ ਹਾ ਸ਼ਾਮ ਤਸਲੀਮ ਕੀਤੇ ਕਿ ਇਹ ਹਮਾਰਾ ਖਲੀਫੇ ਹੈ। 36 ਹਿਜਰੀ ਮਿੰਬਰ ਤੇ ਉਹ ਅਲੀ ਆਏ ਜੇ ਪਹਿਲੇ ਆਂਦਿਆਂ ਐਲਾਨ ਕੀਤੇ ਰਾਜਾ ਅਲ ਹੱਕੋ ਇਲਾ ਮਕਾਨੀ। ਬਸ ਅਲੀ ਦੇ ਮਿੰਬਰ ਤੇ ਆਵਣ ਦੀ ਦੇਰ ਆਈ, ਪੂਰੀ ਕਾਇਨਾਤ ਝੁਕ ਗਈ ਏ ਅਲੀ ਕੋ, ਸ਼ਾਮ ਦਾ ਟੁਕੜਾ ਬਾਗੀ ਥੀ ਗਿਆ। ਜਗਾਏ ਭਾਈ ਸ਼ਾਮ ਤਸਲੀਮ। ਉਹ ਭਾਈ ਬਗੈਰ ਖਲੀਫੇ ਦੇ ਰਾਹ ਸੋਨਾ ਖਿਰਨਾ। ਇਹ ਪਹਿਲੀਆਂ ਖਿਲਾਫਤਾਂ ਦੇ ਦੌਰ ਏ, ਜਿਹੜਾ ਸ਼ਾਮ ਦਾ ਗਵਰਨਰ ਆਈ ਨਾ ਉਹਦਾ ਕਿ ਜੀ ਮੈਂ ਆਪ ਖਲੀਫਾ ਹੂੰ। ਤਵੱਜੋ ਨਹੀਂ ਫਰਮਾਈ ਮੇਰੇ ਬਿਆਨ ਤੇ, ਯਾਨੀ ਸ਼ਾਮ ਦਾ ਟੁਕੜਾ ਪਹਿਲੀਆਂ ਤ੍ਰੈ ਖਿਲਾਫਤਾਂ ਕੋ ਮੰਨਦਾ ਰਹੇ। ਬੜਾ ਪਰੇਸ਼ਾਨ ਕਰਦੇ ਪਏ ਵੇ ਦਿਹਾਤੀ ਲੋਕ, ਬੇਟਾ ਮਜਲਿਸ ਮੇਂ ਬੈਠੇ ਰਹਤੇ ਹੈ ਯਾ ਜਬ ਜ਼ਾਕਿਰ ਛੋੜਤਾ ਹੈ ਦੂਸਰਾ ਤੇ ਫਿਰ ਚਲੇ ਜਾਤੇ ਹੈ। ਤਵੱਜੋ ਹੈ ਮੇਰੇ ਬਿਆਨ ਤੇ, ਗੌਰ ਫਰਮਾਇਆ ਇਲਮ ਦੋਸਤਾ ਬਾ, ਪਤਾ ਨਹੀਂ ਕੈਸਾ ਖੂਬਸੂਰਤ ਮਾਹੌਲ ਮੂਡ ਹੁੰਦਾ ਜੀ। ਇੱਕ ਜੁਮਲਾ ਹੀ ਸਮਝ ਨਾ ਆਵੇ ਤਾਂ ਕਿਤਨਾ ਬੜਾ ਮਿਲੀ ਨੁਕਸਾਨ ਹੋ ਜਾਂਦਾ। ਤ੍ਰੈ ਖਿਲਾਫ ਤਾਂ ਕੋਈ ਸ਼ਾਮ ਮੰਨਾ ਅਲੀ ਦੇ ਸਾਹਮਣੇ ਆਕੜ ਗਈ ਜੀ। ਸਾਡਾ ਆਪਣਾ ਬਾਦਸ਼ਾਹ ਹੈ ਖਲੀਫਾ ਹੈ ਜਿਹੜਾ ਪਹਿਲੇ ਗਵਰਨਰ ਹੈ, ਯਾਨੀ ਪੂਰੀ ਕਾਇਨਾਤ ਫਾਤਿਹ ਖੈਬਰ ਦੇ ਸਾਹਮਣੇ ਝੁਕੀ। ਸ਼ਾਮ ਦਾ ਬੰਜਰ ਤੇ ਜ਼ਰਖੇਜ਼ ਤਾਂ ਨਾ ਖਾਂ ਸੇਮ ਜ਼ਦਾ ਇਲਾਕਾ ਅਲੀ ਦੇ ਸਾਹਮਣੇ ਬਾਗੀ ਹੋ ਗਿਆ। ਤਵੱਜੋ ਉਹ ਭਾਈ ਸ਼ਾਮ ਦੇ ਟੁਕੜੇ ਅਲੀ ਕੋ ਖਲੀਫਾ ਤਸਲੀਮ ਹੀ ਨਹੀਂ ਕੀਤਾ, ਕਰਿਆ ਤਾਂ ਜੰਗ ਜਮਲ ਥੀ ਵਿਆ। ਕਿਆ ਬੈਠੇ ਸੁਣਦੇ ਹੋ ਅੱਜ ਪਰੇਸ਼ਾਨ? ਅਗਰ ਸ਼ਾਮ ਦੇ ਲੋਕ ਮੰਨੇ ਨਾ ਤਾਂ ਸਫੀਨ ਹੋਵੇ ਆ, ਸ਼ਾਮ ਦੇ ਲੋਕ ਤਸਲੀਮ ਕਰੇ ਨਾ ਤਾਂ ਨਹਿਰਵਾਨ ਜੰਗ ਹੋਵੇ ਆ। ਤਵੱਜੋ ਭਾਈ, ਯਾਨੀ ਬਾਦਰ, ਉਹਦ, ਖੈਬਰ, ਖੰਦਕ, ਹੁਨੈਨ ਦੇ ਫਾਤੇ ਦੇ ਸਾਹਮਣੇ ਜਿਹੜਾ ਬੰਜਰ ਟੁਕੜਾ ਬਾਗੀ ਰਹੀ ਹੈ। ਚਲੋ ਅਲੀ ਤੂੰ ਅੱਖਾਂ ਟੁਰਦੇ ਹੈ, 40 ਹਿਜਰੀ ਕੀ ਰਮਜ਼ਾਨ, ਮੌਲਾ ਅਮੀਰ ਦੀ ਸ਼ਹਾਦਤ, ਪੂਰੀ ਕਾਇਨਾਤ 6 ਮਹੀਨੇ ਇਮਾਮ ਹਸਨ ਦੀ ਬਾਇਤ ਕੀਤੀ ਹੈ, ਮਗਰ ਸ਼ਾਮ ਦਾ ਟੁਕੜਾ ਉਵੇਂ ਬਾਗੀ ਰਹੇ। ਇਤਨੀ ਸਖਤ ਜਬਿਲਤ ਹੈ ਸ਼ਾਮ ਦੀ ਮਿੱਟੀ, ਜੇ ਅੱਲਾਹ ਦੀ ਤਾਕਤ ਦੇ ਮਜ਼ਹਰ ਅਲੀ ਕੋ ਨਹੀਂ ਮੰਨਾ, ਹਸਨ ਜੇ ਸੁਲੋਕ ਪਸੰਦ ਇਮਾਮ ਕੋ ਨਹੀਂ ਮੰਨਾ। ਇਹ ਅਲਮਾ ਤੇ ਮੇਰੇ ਹੱਥ ਹੀ ਵੇ, ਮੈਂ ਤਾਂ ਜਾਗਦੇ ਤੇ ਜੀਂਦੇ ਲੋਕਾਂ ਚ ਮਜਲਿਸ ਬੈਠਾ ਪੜਦਾ। ਸ਼ਹਾਦਤ ਉਜ਼ਮਾ ਹੁਸੈਨ ਦੇ ਬਾਅਦ ਇਸ ਬੀਬੀ ਪਹਿਲਾ ਕਦਮ ਹੈ ਇਸਮਤ ਸ਼ਾਮ ਦੀ ਜ਼ਮੀਨ ਤੇ ਰੱਖਈ ਹੈ, ਜੋ ਕਿਆਮਤ ਤੱਕ ਬੀਬੀ ਦਾ ਲੱਕਾ ਬਣ ਗਏ ਫਾਤਿਹ ਹੈ ਸ਼ਾਮ। ਮਰਜ਼ੀ ਵਾਲੇ ਹੀ ਵੇ, ਮਰਜ਼ੀ ਵਾਲੇ ਹੀ ਵੇ। ਕਿਆ ਸੁਣਾ ਵੇ, ਤਾਰੀਖ ਹੈ ਬੋਲੋ ਯਾਰ ਸੱਚੇ। ਜਿਹੜੀ ਸ਼ਾਮ ਅਲੀ ਦੇ ਸਾਹਮਣੇ ਬਾਗੀ,
ਜਿਹੜਾ ਸ਼ਾਮ ਦਾ ਟੁਕੜਾ ਹਸਨ ਦੇ ਸਾਹਮਣੇ ਬਾਗੀ ਸਰਕਸ਼ ਤੇ ਨਿਖਵਤ ਚ ਮੁਬਤਲਾ ਇਸ ਬੀਬੀ ਪਹਿਲਾ ਖੁਤਬਾ ਹੀ ਪੜ੍ਹੇ ਕਦਮ ਹੀ ਰੱਖੇ ਤਵੱਜੋ। ਹੁਣ ਮੈਂ ਸਕਲੈਨ ਗੱਲੂ ਦੁਨੀਆਂ ਦੇ ਉਸ ਬੰਦੇ ਕੋ ਇਨਾਮ ਦੇ ਸਾਂ ਜਿਹੜਾ ਸੈਣ ਦੇ ਸਿਵਾ ਪੂਰੀ ਤਾਰੀਖ ਚ ਕਹਿੰਦਾ ਲੱਕਾ ਫਾਤਿਹਾ ਸ਼ਾਮ ਸਾਬਿਤ ਕਰ ਦੇਵੇ। ਕਿਆ ਬੈਠੇ ਸੁਣ ਦੇਵੇ ਨਹੀਂ ਉਮ ਵੀ ਆਏ ਸ਼ਾਮ ਤੇ ਆਏ ਨਾ ਅੱਬਾਸੀਆਂ ਹਕੂਮਤ ਕੀਤੀ ਅਯੂਬੀਆਂ ਕੀਤੀ ਗਜ਼ਨਵੀਆਂ ਕੀਤੀ ਸਲਜੋਕੀਆਂ ਕੀਤੀ ਰੋਮੀਆਂ ਯੂਨਾਨੀਆਂ ਇਰਾਨੀਆਂ ਕੀਤੀ ਰੱਬ ਹੁਕਮਰਾਨ ਰਹੇ ਤਵੱਜੋ ਭਾਈ ਇਹ ਹੁਣ ਅਲਵੀ ਖਾਨਦਾਨ ਬੜੇ ਅਰਸੇ ਦਾ ਹਾਕਮ ਹੈ ਸ਼ਾਮ ਤੇ ਜੀ ਮਗਰ ਹਲਫਨ ਤੇ ਕਸਮ ਦਸਾਏ ਆਲੇ ਮੁਹੰਮਦ ਦੀ ਬਾਰਗਾਹ 'ਚ ਬੈਠੇ ਹੋ ਹਕੂਮਤਾਂ ਤਾਂ ਹਜ਼ਾਰਾਂ ਬਾਦਸ਼ਾਹ ਕਰ ਗਏ ਸ਼ਾਮ ਤੇ ਫਾਤਿਹ ਸ਼ਾਮ ਕਹਿੰਦਾ ਲੱਕਬ ਹੈ ਇਹ ਮੈਂ ਕੋ ਗੱਪ ਸ਼ੱਪ ਵਾਸਤੇ ਸੱਡਾ ਹੀ ਵੇ ਜਾਂ ਕੋਈ ਮਸਾਇਲ ਹੱਲ ਕਰਨ ਵਾਸਤੇ ਬੋਲੋ ਜੀ ਫਾਤਿਹਾ ਸ਼ਾਮ ਕਿਆ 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 ਮਾਨਾ ਕਿਆ ਹੈ ਫਾਤਿਹਾ ਸ਼ਾਮ ਸੁਬਹਾਨ ਅੱਲਾ ਅਜਾ ਮੈਂ ਫਜ਼ਾਇਲ ਬੈਠਾ ਪੜ੍ਹਦਾ ਮਸਾਇਬ ਤੇ ਤੂੰ ਨਰੋਸ ਹੈ ਤੇ ਵੱਧ ਮੈਂ ਨਾਰਾਜ਼ ਥੀ ਸਾਂ ਬਈ ਫਜ਼ਾਇਲ ਤੇ ਫਜ਼ਾਇਲ ਮਸਾਇਬ ਤੇ ਭਾਵੇਂ ਫੌਤ ਹੀ ਥੀ ਵਜੂ ਤਵੱਜੋ ਭਾਈ ਤਾਂ ਕਿ ਪਤਾ ਲੱਗੇ ਨਾ ਜੋ ਗੱਲ ਕਿਆ ਥੀਂਦੀ ਪਈ ਹੈ ਗੌਰ ਫਰਮਾਏ ਇਲਮ ਦੋਸਤ ਅਹਬਾਬ ਬੜੇ ਬੜੇ ਹੁਕਮਰਾਨ ਆਏ ਮਗਰ ਫਾਤਿਹਾ ਸ਼ਾਮ ਬੀਬੀ ਦੇ ਲੱਕਬ ਨਹੀਂ ਅਲੀ ਦਾ ਲੱਕਬ ਹੈ ਫਾਤਿਹਾ ਸ਼ਾਮ ਬੋਲੋ ਹਸਨ ਦਾ ਲੱਕਬ ਹੈ ਕਹਿੰਦਾ ਲੱਕਬ ਹੈ ਸੁਬਹਾਨ ਅੱਲਾ ਸੁਬਹਾਨ ਅੱਲਾ ਸ਼ਾਮ ਫਤਿਹ ਕਰਨ ਤੇ ਸ਼ਾਮ ਉਹ ਬਦਬਖਤ ਇਲਾਕਾ ਹਾ ਜੇ ਅਲੀ ਕੋ ਨਹੀਂ ਤਸਲੀਮ ਕੀਤਾ ਜੇ ਹਸਨ ਦੀ ਬਾਇਤ ਨਹੀਂ ਕੀਤੀ ਮੂਡ ਤੁਹਾਡਾ ਕੋਈ ਨਹੀਂ ਸੁਣਨ ਤੇ ਬਹਾਦਰੀ ਭਰੂੰ ਇਵੇਂ ਨਾ ਸਹੀ ਚਲੋ ਠੀਕ ਹੈ ਬਾਈ ਪੂਰੀ ਤਵੱਜੋ ਇਲਮ ਦੋ ਬਸ ਖਤਮ ਆਖਰੀ ਜੁਮਲਾ ਇਹ ਤਸਵੀਰ ਮੈਂ ਤੁਹਾਨੂੰ ਇੱਕ ਬਹਿ ਰੁੱਖ ਨਾਲ ਦਿਖਾਉਂਦਾ ਤਵੱਜੋ ਉਹ ਫਾਰਸੀ ਦੇ ਵਿੱਚ ਇੱਕ ਮਕੂਲਾ ਤੇ ਮੁਹਾਵਰਾ ਮਸ਼ਹੂਰ ਹੈ ਹਮਾ ਤਨ ਦਾਗ ਦਾਗ ਅਸਤ ਪੰਬਾ ਕੁਜਾ ਕੁਜਾ ਨਿਹਮ ਬਈ ਪੂਰਾ ਬਦਨ ਜ਼ਖਮੀ ਹੈ ਮੱਲਮ ਅਤੇ ਮਰਹਮ ਕਿੱਥਾਂ ਕਿੱਥਾਂ ਲਾਵਾਂ ਹੁਣ ਤੁਹਾਡੀ ਤਾਂ ਮਿਹਨਤ ਕਰਕੇ ਮੈਂ ਮੁਤਵੱਜੇ ਕਰ ਗਏ ਸਾਂ ਜਿਹੜੇ ਇੱਕ ਅਨਾਥ ਦੇ ਬਾਹਰੂ ਕਰਵਾਈਏ ਇਹ ਕੌਣ ਸੰਭਲੇ ਸੀ ਭਾਈ ਪੂਰੀ ਤਵੱਜੋ ਮਜਲਿਸ ਵਾਸਤੇ ਮਾਹੌਲ ਬਹੁਤ ਜ਼ਰੂਰੀ ਹੈ ਤਾਂ ਕਿ ਬਿਆਨ ਦਾ ਤਸਲਸਲ ਔਰ ਤਵਾਤੁਰ ਕਾਇਮ ਰਹੇ ਤਵੱਜੋ ਸ਼ਾਮ ਦਾ ਟੁਕੜਾ ਅਲੀ ਦੇ ਜ਼ਮਾਨੇ 'ਚ ਫਤਿਹ ਨਾ ਹੋਇਆ ਔਰ 4-4.5 ਸਾਲ ਮੌਲਾ ਅਮੀਰ ਦੀ ਜ਼ਹਿਰੀ ਖਿਲਾਫਤ ਦਾ ਅਰਸ ਹੈ ਹਸਨ ਜਿਹੇ ਇਮਾਮ ਦੇ ਸਾਹਮਣੇ ਅਤੇ ਬੀਬੀ ਇਹੋ ਜਿਹੇ ਸ਼ਾਮ ਦੀ ਨੱਥ ਮਾਰੀ ਹੈ ਨਾ ਲੁਤਫ ਨਹੀਂ ਵੇਖਦਾ ਇਹ ਜ਼ਮੀਨਦਾਰ ਲੋਕ ਬੈਠੇ ਹੋ ਮਾਲ ਮਵਾਸ਼ੀ ਰੱਖਣ ਵਾਲੇ ਜਿਹੜਾ ਹੈਵਾਨ ਤੰਗ ਕਰੇ ਨਾ ਅਤੇ ਸਰਕਸ਼ੀ ਕਰੇ ਜਿਹੜਾ ਨਾ ਵਾਗ ਕੋ ਮੰਨੇ ਨਾ ਮਹਾਰ ਕੋ ਮੰਨੇ ਤੁਸੀਂ ਉਹਦਾ ਆਖਰੀ ਇਲਾਜ ਟੋਣਾ ਕਰੇਂਦੇ ਹੋ ਨੱਥ ਮਾਰਨ ਗੌਰ ਹੈ ਹਾਏ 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 ਜੇ ਸ਼ਾਮ ਅਲੀ ਦੀ ਵਾਗ ਮਹਾਰ ਤਸਲੀਮ ਨਹੀਂ ਕੀਤੀ ਬੀਬੀ ਇਹੋ ਜਿਹੀ ਨੱਥ ਮਾਰੀ ਹੈ ਸ਼ਾਮ ਦੀ ਨਾ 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 ਫਾਤਿਹ ਸ਼ਾਮ ਬੀਬੀ ਔਰ ਅੱਲਾਹ ਸੈਣ ਦਾ ਨਾਮ ਰੱਖੇ ਅਲੀ ਜੈਸੇ ਬਾਪ ਕੀ ਦਿਨ ਇਵੇਂ ਰੱਖ ਦਿੱਤੇ ਅੱਲਾਹ ਨਾਮ ਜਗ੍ਹਾ ਹੈ ਬਾਈ ਪੂਰੀ ਤਵੱਜੋ ਇਲਮ ਦੋਸਤ ਅਹਬਾਬ ਦੁਨੀਆਂ ਦੀ ਜ਼ਮੀਨ ਕਿਤਨੀ ਹੈ ਕੁੱਲ ਕਈ ਦਫ਼ਾ ਮੈਂ ਮਜਾਲਸ ਵਿੱਚ ਦੱਸ ਚੁੱਕਾ 19.5 ਕਰੋੜ ਮੁਰੱਬਾ ਮੀਲ ਖੁਦਾ ਵਾਸਤੇ ਲਫ਼ਜ਼ ਆਏ ਨਾ ਕਰਾਏ ਜੁਮਲਾ
ਕਿਤਨੀ ਜ਼ਮੀਨ ਹੈ? 19 ਕਰੋੜ ਮੁਰੱਬਾ ਮੀਲ। ਜਿੱਥੇ ਬੈਠੇ ਹੋ ਇਹ ਚੱਕ ਹੀ ਸ਼ਾਮਿਲ ਹੈ, ਵਿੱਚ ਖਨੇਵਾਲ ਵੀ ਸ਼ਾਮਿਲ ਹੈ। ਜੇ ਕੁਛ 7 ਹਿੱਸਾ ਹੀ ਤਕਸੀਮ ਕੀਤਾ ਗਿਆ, ਉਸੇ 7 ਹਿੱਸਾ ਲਈ ਤਕਸੀਮ ਕੋ 7 ਬਰੇ ਆਜ਼ਮ ਸੱਡਾ ਵੈਂਦੇ। ਜਿਹੜੇ ਯਾਰ ਜੋਗਰਾਫੀ ਪੜ੍ਹਦੇ ਹੋ ਨੌਜਵਾਨ ਨਸਲ ਕਾਲਜਾਂ ਯੂਨੀਵਰਸਿਟੀਆਂ ਸਕੂਲਾਂ 'ਚ, ਸਭ ਤੋਂ ਬੜੇ ਬਰੇ ਆਜ਼ਮ ਏਸ਼ੀਆ ਹੈ, ਜਿਹਦੇ ਵਿੱਚ 45 ਤੋਂ 50 ਮੁਲਕ ਹੈ। ਸਾਡੇ ਇਲਾਕੇ ਵੀ ਬਰੇ ਆਜ਼ਮ ਏਸ਼ੀਆ 'ਚ ਆਉਂਦੇ। ਤਵੱਜੋ ਰੱਖਾ ਹੈ, 19 ਕਰੋੜ ਮੁਰੱਬਾ ਮੀਲ। ਮੈਂ ਦੱਸਿਆ ਪਿਆ ਜੋ ਬੀਬੀ ਅਲੀ ਜੇ ਪਿਓ ਦੀ ਕਿਵੇਂ ਜ਼ੀਨਤ, ਖੁਦਾ ਵਾਸਤੇ ਪੂਰੀ। 19 ਕਰੋੜ ਮੁਰੱਬਾ ਮੀਲ ਦੁਨੀਆ ਦੀ ਜ਼ਮੀਨ, 7 ਬਰੇ ਆਜ਼ਮ, 7 ਬਰੇ ਆਜ਼ਮਾਂ 'ਚੋਂ 3 ਬਰੇ ਆਜ਼ਮਾਂ 'ਤੇ ਇਕੱਲੀ ਯਜ਼ੀਦ ਦੀ ਹਕੂਮਤ ਆਈ। ਕਿਆ ਬੈਠਾ ਸੁਣਦਾ ਮੈਂ, ਕਿਆ ਦਾ ਬੈਠਾ, 3 ਬਰੇ ਆਜ਼ਮਾਂ 'ਤੇ ਤਵੱਜੋ, ਯਜ਼ੀਦ ਬਾਦਸ਼ਾਹ। ਕਿਵੇਂ ਨਾ ਹੋਵੇ ਅਲੀ ਜੇ ਪਿਓ ਦੀ ਜ਼ੀਨਤ, ਜਿਹੜਾ ਦੁਨੀਆ ਦੇ 7 ਬਰੇ ਆਜ਼ਮਾਂ 'ਚੋਂ 3 ਬਰੇ ਆਜ਼ਮਾਂ 'ਤੇ ਇਕੱਲੀ ਹਕੂਮਤ ਕਰੇਂਦਾ। ਜਿਹੜੇ ਨੀਂ ਦੀ ਬੀਬੀ ਸ਼ਾਮ 'ਚ ਕਦਮ ਰੱਖੇ, ਦੁਨੀਆ ਦੇ ਦਾਨਿਸ਼ਵਰਾਂ ਕੋ ਚੈਲੇਂਜੇ, ਇਹਦੇ ਵੱਡੇ ਬਾਦਸ਼ਾਹ ਦੀ ਕਾਇਨਾਤ ਦੇ ਕਈ ਕੋਨੇ 6 ਫੁੱਟ ਦੀ ਕਬਰ ਸਾਬਿਤ ਕਰ, ਮੂੰਹ ਮੰਗਾ ਇਨਾਮ ਦੇ। ਹੱਥ ਬੁਲੰਦ ਕਰਕੇ ਬਹੁਤ ਬੜਾ ਨਾਰਾ ਹੈਦਰੀ, ਹਾਏ ਹਾਏ ਹਾਏ। ਪਿਛਲੇ ਮੋਮਿਨੀਨ ਆਵਾਜ਼ ਨਹੀਂ ਪਹੁੰਚ ਰਹੀ ਜਾਂ ਦਿਲ ਨਹੀਂ ਵਿਆਹਦਾ ਪਈ ਅਲੀ ਅਲੀ ਕਰਨ ਦੇ? ਨਹੀਂ ਨਹੀਂ, ਇਹ ਵੰਡਾ ਹੋਇਆ ਤੇ ਮਾਦੂਦ ਨਾਰਾ ਨਹੀਂ, ਐਸਾ ਨਾਰਾ ਕਿਆ ਸੁਣਾ ਵੇ, ਗੌਰ ਫਰਮਾਇਆ ਯਾਰ, 4 ਸਾਲ ਤੇ ਯਜ਼ੀਦ ਦੀ ਹਕੂਮਤ, 39-40 ਸਾਲ ਕੁੱਤੇ ਦੀ ਉਮਰ ਆਈ। ਤਵੱਜੋ ਰੱਖਾ ਹੈ ਭਾਈ, ਕਿਆ ਸੁਣਦੇ ਬੈਠੇ ਹੋ? 4 ਸਾਲ ਖਿਲਾਫਤ ਯਜ਼ੀਦ ਦੀ ਬਾਦਸ਼ਾਹੀ, 39-40 ਸਾਲ ਉਮਰ ਆਈ, ਤੇ ਐਸਾ ਬੇਹਯਾ ਦਿਲੇਰ ਹੈ ਮਨਹੂਜ, ਜੇ ਖਾਨਾ ਕਾਬਾ ਤੇ ਹਮਲਾ ਕਰ ਦਿੱਤਾ, ਮਸਜਿਦ ਨਬਵੀ 'ਚ ਘੋੜੇ ਬਨਵਾਰੀ 'ਤੇ ਬੈਠੇ ਹੋ, ਚਲੇ ਗਏ ਹੋ? ਜੀ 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 ਜੀ, ਇਤਨਾ ਜੁਰਤ ਵਾਲਾ ਹੈ ਨਾ ਮਨਹੂਸ, ਬੇਹਯਾਈ ਜੁਰਤ ਹੈ ਨਾ, 3 ਬਰੇ ਆਜ਼ਮਤ ਹਕੂਮਤ। ਉਹ ਬਈ ਨੈੱਟ ਇਸਤੇਮਾਲ ਕਰ, ਇਹ ਹੁਣ ਮਜਲਿਸ ਦੇ ਬਾਦੀ ਦੇ ਕੋਲ ਪੁੱਛੇ ਬਈ ਯਜ਼ੀਦ ਦੀ ਕਬਰ ਕਿੱਥੇ ਹੈ, ਜੇ ਨੈੱਟ 'ਤੇ ਕੋਈ ਦਸਾ ਵੰਨੇ ਕਿੱਥੇ ਹੈ, ਮੈਂ ਮਜਲਿਸ ਪੜ੍ਹਨੀ ਛੋੜ ਦੇ ਸਾਂ। ਹਾਏ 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 ਹਾਏ, ਸੁਭਾਨ ਅੱਲਾ ਸੁਭਾਨ ਅੱਲਾ ਸੁਭਾਨ ਗੌਰ ਹੈ। ਅੱਛਾ ਦੱਸਿਆ ਸੀ ਵੀ ਸਹੀ ਤੇ ਆਖ ਸੀ, ਜਿੱਥਾਂ ਸ਼ਾਮ ਵਿੱਚ ਹੁਣ ਗੁਸਲਖਾਨੇ ਬਣੇ ਖੜੇ ਨਾ, ਪਤਾ ਨਹੀਂ ਕਿਆ ਸੁਣਦੇ ਬੈਠੇ ਹੋ, ਕਿਆ ਸੁਣਦੇ ਬੈਠੇ ਹੈ। ਦਰੂਦ ਪਰ ਮੁਹੰਮਦ ਵਾਲੇ ਮੁਹੰਮਦ, ਗੌਰ ਫਰਮਾਇਆ ਸਾਰਿਆਂ, ਉਹ ਕਿਵੇਂ ਕਹਿ ਸ਼ਾਇਰ ਦੇ ਸ਼ੇਰ ਦਾ ਮਿਸਰੇ, ਪਹੁੰਚੀ ਵੋ ਹੀ ਪੇ ਖਾਕ ਜਹਾਂ ਕਾ ਖਮੀਰ ਥਾ। ਗੁਸਲਖਾਨਾ ਲਈ ਜਾ ਦਫਾਨੇ, ਤਵੱਜੋ ਹੈ ਮੇਰੇ ਬਿਆਨ ਤੇ ਜਾਂ ਕੋਈ? ਅੱਲਾਹ ਪਹਿਲੇ ਨਾਮ ਰੱਖੇ ਕਿ ਇਹ ਆਮ ਸ਼ਹਿਜ਼ਾਦੀ ਨਹੀਂ, ਇਹ ਅਲੀ ਜੈਸੇ ਬਾਪ ਕੀ ਜ਼ੀਨਤ। ਤਵੱਜੋ, ਸਿਰਫ ਯਜ਼ੀਦ ਦੀ ਕਬਰ ਕੋ ਬੀਬੀ ਮਜਹੂਲ ਬਣਾਏ, ਔਰ ਫਰਮਾਏ ਫਿਰ ਯਜ਼ੀਦ ਦੀ ਕਬਰ ਕੋ ਨਾਲੂਮ ਨਾ ਮਾਲੂਮ ਕੀਤਾਸ, ਗੱਲ ਤਾਂ ਹੁਣ ਆਉਂਦੀ ਪਈ ਹੈ।
एक है जुर्रा जो कोई आखे नौज़ु बिल्लाह अल्लाह सैन का नाम दुरुस्त नहीं रखा, बोलो या बगैर कहें वजह दे रखा है। अल्लाह को अली जय पीऊ की जीनत नजर आई है तो अल्लाह ने नाम रखा है कि ये आम बीबी नहीं, ये अली जैसे बाप की जीनत है। तवज्जो रखा है, सिर्फ यजीद का नामो निशान मिटाए सैन, सिर्फ शाम के बागी टुकड़े को बीबी मोती किया अपना, गल तो अगली ही वे। गौर फरमाए भाई गर्दन को किस दिन दे अपनी मकामी बोली है जी? कन्नी कन्नी गिची गाटा गर्दन तवज्जो रखा है भाई। हा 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 गर्दन ठीक है, चलो गर्दन से गौर फरमाए। यजीद की कबर का निशान बीबी मिटा दिता है मगर यजीदियत है ना ओ भाई है यार, यजीद की कबर का निशान मिट गए यजीदियत है। तवज्जो रखा है, एक कन्नी तक गिची गाटे तक बंदे दा अंदर यजीदियत नाल भरा होया होवे ना बीबी इहो जिहा पापोश इसमत नाल यजीदियत को लताड़े जो बंदा यजीद नाम रखण दी जुरत कायनात है। हाय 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 सुभान अल्लाह सुभान अल्लाह सुभान अल्लाह सुभान अल्लाह सुभान। हाथ बुलंद करके गदीरी नारा हैदरी सुभान अल्लाह सुभान सुभान अल्लाह। सुभान अल्लाह सुभान अल्लाह मजा ले साईं, यजीद को गाली बना दीते बीबी ने, मंदा बना दीते बीबी ने, ताना बना दीते बीबी। गौर फरमाया यार, सियाने लोगों से और बेदार लोगों से खिताब है मेरा, जिस अली दिया बेटियां दा ए मकाम है। सुभान अल्लाह बेटा दा क्या मकाम, अली हसन त्रीजा इमाम केड़ा है सारा बेटा तुम बता ना, तीसरा इमाम, ये तो चौथे का नाम बता रहे हो, इमाम हुसैन अलैहिस्सलाम। ये मैं तुम्हारे को इस वास्ते पूछा है, उच्चा बोले सो सारे बाल याद कर गिन थे। तवज्जो भाई, त्रीजा इमाम साढ़े इमाम जगह है भाई, बस मैं समेटी बैठा बयान, मौला तो खुश रखे। इसे आजादे की बड़ी ख्वाहिश आई भाई वसीम अब्बास को बार बार आखस, उन्हें हुक्म दिते मैं आ गया, अल्लाह उन्होंने भी तौफीकात इजाफा करे जेड़े सबब बन गए तुहारी ते मेरी मुलाकात दे, ऐसे ऐसे अच्छे लोगों नाल मुलाकात हो गई है। तवज्जो रखा है भाई, ये इलाका हमेशा इस पाक जिक्र की खुशबू नाल महकदा रहे, बस मैं समेट के दया, बस मारफत हासिल करो इन पाक घराने लिए, उए बख्तावर लोग हैं जिन्हें कोई घर की मारफत हासिल, जिम्मेदारी नाल बैठा आदम। अच्छा त्रीजी इमाम इमाम हुसैन, अच्छा बस मैं बयान समेट की दावे आखिरी बात, खुदा गवाही हुए पंडित 30 साल थी गए मैं को मजलिस पढ़ दें और किताब पढ़ दें, इस तो बड़ी सैन दी असमत मैं सकलैन घलू दे वसे च नहीं बयान कर, हर आसमान दे उत्तों ही कल्ला आसमान बनाए, मेरे को हजारों वड्डे लोग हैं ज्यादा पढ़े लिखे, मेरे वास्ते इस तो ज्यादा पढ़ना मुमकिन नहीं है। सेने तचहीरे हुसैन कुरान की तिलावत बैठे करन दे, सुभान अल्लाह सुभान अल्लाह सुभान अल्लाह सुभान अल्लाह, यानी अपने वेड़े च अपने घर च हुसैन कुरान दी तिलावत बैठे करन दे। ये बीबी अपने सावरे घरों भिरा हुसैन को मिलन वास्ते आए, हुसैन दौरान ने तिलावत कुरान भेंट दी खुशबू महसूस की थी, तिलावत रोक के कुरान बंद करके भेंट दी तादीम में खड़े हो गए। नहीं मैं जल्दी की थी ना, मैं समझा नहीं सका, टाइम है ना मेरे सामने, बे टाइम ज्यादा नहीं थी। तवज्जो, मैं तो आपको इंतहाई गहरा सुनने वाला समझ के जल्दी की थी ना, भी टाइम बचावा मैं, हकीकत ही पहुंचे और वक्त भी बचे। तवज्जो रखा है भाई, पे
ਪਹਿਲੀ ਗੱਲ ਤਾਂ ਇਹ ਔਰ ਤਾਰੀਖ ਦੀ ਜ਼ਿੰਮੇਦਾਰੀ ਨਾਲ ਕਿ ਹੁਸੈਨ ਇਮਾਮ ਹੈ, ਯਾਨੀ ਹੁਸੈਨ ਦਾ ਮਨਸਬ ਸੈਣ ਤੋਂ ਵੱਧ ਹੈ। ਦੂਜਾ ਹੁਸੈਨ ਹੈ ਹੀ ਵੱਡਾ, ਯਾਨੀ ਮਨਸਬ 'ਚ ਹੀ ਹੁਸੈਨ ਢੇਰ, ਉਮਰ 'ਚ ਹੀ ਤਵੱਜੋ ਰੱਖਾ ਹੈ, ਫਾਰਗ ਹੀ ਨਹੀਂ ਬੈਠੇ, ਤਿਲਾਵਤ ਬੈਠੇ ਕਰੇ ਦੇ ਤੇ ਕੁਰਾਨ ਦੀ, ਚਲੋ ਇਤਨਾ ਚ ਕਰੇ ਨਹਾ ਕਿ ਤਿਲਾਵਤ ਰੋਕੇ ਨਹਾ ਚ ਬੈਠੀ ਜਾ ਤੇ ਆਖੇ ਨਾ ਆ ਗਏ ਹੀ ਵੇ, ਤਸ਼ਰੀਫ ਫਰਮਾ ਥੀ ਗਏ ਹੀ ਵੇ, ਖੈਰ ਨਾਲ ਆ ਗਏ ਹੀ ਵੇ। ਤਵੱਜੋ ਭਾਈ, ਇਹ ਸਾਰੀਆਂ ਗੱਲਾਂ ਸੋਚਣ ਵਾਲੀਆਂ ਨੇ। ਭੇਣ ਦੀ ਆਮਦ ਤੇ ਨਾ ਹੁਸੈਨ ਆਪਣੀ ਉਮਰ ਦਾ ਵੱਡਾ ਹੋਣਾ ਡਿੱਠੇ, ਹਾਏ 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 ਭਾਈ, ਨਾ ਹੁਸੈਨ ਆਪਣਾ ਮਨਸਬ ਡਿੱਠੇ, ਯਾਨੀ ਆਪਣਾ ਉਮਰ 'ਚ ਬੜਾ ਹੋਣਾ ਹੀ ਭੇਣ ਦੀ ਤਾਜ਼ੀਮ 'ਚ ਕੁਰਬਾਨ ਕਰ ਦਿੱਤਾ, ਆਪਣਾ ਉਹਦਾ ਇਮਾਮਤ ਹੀ ਕੁਰਬਾਨ, ਬੈਠੇ ਹੀ ਕੋਈ ਨਹੀਂ ਭਾਈ ਯਾਰ ਮੈਂ ਕਿਆ ਕਰਾਂ, ਔਰ ਕੁਰਾਨ ਦੀ ਤਿਲਾਵਤ ਹੀ ਰੋਕ ਦਿੱਤੀ ਇਸ, ਬਹਿ ਕੇ ਤਾਜ਼ੀਮ ਨਹੀਂ। ਕਾਮਾ ਯਕੂਮ ਉਹ ਕਾਇਮਨ ਦਮਾਨਾ ਆਉਂਦੇ ਖੜਾ ਹੋਣਾ, ਲਫ਼ਜ਼ ਇਨ ਕਾਮਾ ਲੈ ਤਾਜ਼ੀਮ ਹਾ, ਕਾਮਾ ਲੈ ਇਜਲਾ ਲੈ ਹਾ, ਕਿ ਭੇਣ ਦੀ ਤਾਜ਼ੀਮ ਵਿੱਚ ਹੁਸੈਨ ਜ਼ਮੀਨ ਛੋੜ ਦਿੱਤੀ ਹੈ ਖੜੇ ਹੋ ਗਏ। ਕਿਆ ਸੁਣਾ ਵੇ ਮੈਂ, ਕਿਆ ਸੁਚਾ ਹੈ, ਮੈਂ ਤੁਹਾ ਕੋ ਰਾਹ ਬਣਾ ਦਿੱਤੇ, ਇਸ ਰਾਹ ਤੇ ਸਫ਼ਰ ਕਰੇਂਦੇ ਰਵਾ ਹੈ। ਇੱਕ ਮੰਦੇ ਲਾਸੀ ਜਿੱਥੇ ਤੈ ਕੋ ਮਾਰਫਤ ਦਾ ਖਜ਼ਾਨਾ ਮਿਲ ਸੀ, ਕਿਉਂ ਕਿਹੜਾ ਰਾਜ਼ ਹੈ ਹੁਸੈਨ ਜਿਹੀ ਹਸਤੀ ਦੇ ਸਾਹਮਣੇ, ਔਰ ਪਤਾ ਹੀ ਹੁਸੈਨ ਕੌਣ ਹੈ, ਹਰ ਸ਼ਬੇ ਜੁਮਾ ਹੁਸੈਨ ਕਹੇ ਕੋਲ ਟੁਰ ਕੇ ਨਹੀਂ ਵਹਿੰਦਾ, ਹਰ ਨਬੀ ਰਸੂਲ ਇਮਾਮ ਹੁਸੈਨ ਕੋਲ ਕਰਵਾ, ਉਹ ਜਿਹੜਾ ਅੰਬੀਆ ਦਾ ਮਖਦੂਮ ਹੈ ਯਾਰ, ਗੌਰ ਹੀ ਨਹੀਂ ਫਰਮਾਇਆ ਤੁਸੀਂ, ਜ਼ਾਤ ਖੁਦਾ ਜਿਹਦੇ ਕੋਲ ਜਲਵੇ ਫਰਮਾਈਂਦੀ ਹੈ ਕਰਬਲਾ, ਉਸ ਹੁਸੈਨ ਭੇਣ ਦੀ ਆਮਦ ਤੇ ਤਿਲਾਵਤ ਰੋਕ ਕੇ ਉੱਠ ਕੇ ਤਾਜ਼ੀਮ ਕੀਤੀ। ਸਾਦਾਤ ਮਖਦੂਮ ਸਾਹਿਬਾਨ ਮੋਮਿਨੀਨ ਕਿਰਾਮ, ਉਹ ਕਿਹੜਾ ਰਾਜ਼ ਹੈ, ਤਵੱਜੋ ਨਹੀਂ ਫਰਮਾਈ, ਤਾਂ ਤਾਂ ਬੀਬੀ ਦੇ ਲਕਬ ਹੈ ਅਮੀਨਤੁਲ ਇਮਾਮਤ, ਇਮਾਮਤ ਕੋ ਸੰਭਾਲਣ ਵਾਲੀ, ਇਮਾਮਤ ਕੀ ਹਿਫਾਜ਼ਤ ਕਰਨੇ ਵਾਲੀ, ਥੱਕ ਗਏ ਹੀ ਵੇ ਤਾਂ ਛੋੜ ਦਿੰਦਾ ਹੀ ਥਾਈ, ਚਿਹਰੇ ਮੈਂ ਤੁਹਾਡੇ ਪੜ੍ਹਦਾ ਬੈਠਾ, ਦਰਦ ਤੁਹਾਡੀਆਂ ਪਰੇਸ਼ਾਨੀਆਂ ਤੋਂ ਜ਼ਾਹਿਰ ਹੈ। ਸੁਭਾਨ ਅੱਲਾ, ਸੁਭਾਨ, ਦੇਦਾ ਬੈਠਾ ਮੈਂ ਤੁਹਾਡੇ ਨੂਰਾਨੀ ਚਿਹਰੇ, ਸਮਝ ਗਈਆਂ ਮੈਂ ਕਿਹੜੇ ਪਾਸੇ ਮੇਰਾ ਇਸ਼ਾਰਾ ਹੈ, ਅਲਮਨ ਦੋ ਹਾਂ ਫਟਦੇ ਹਾਂ, ਜ਼ਿੰਦਗੀ ਅੱਜ ਹੁਸੈਨ ਉੱਠ ਕੇ ਤਾਜ਼ੀਮ ਕਰੇ ਹਾਂ ਨਾ, ਔਰ ਬਾਤ ਹੈ ਵਤ ਅਲਮਾ ਤੇ ਹੱਥ ਰੱਖ ਕੇ ਆਦਾ ਪੇਟ ਹੈ, ਇਹਦੀ ਮੋਹਤਰਮ ਸੈਣੇ ਤਾਰੀਖਾਂ ਦੀ ਹੈ, ਜਿੱਦਾਂ ਯਾਰਾ ਮੁਹਰਮ ਦੇ ਪਿਛਲੇ ਪਹਿਰ ਕੂਫੇ ਵਹਿੰਦੀ ਪਈ ਆਈ ਨਾ ਕੜੀਆਂ ਪਾ ਕੇ, ਹਾਏ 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 ਹਾਏ, ਸੁਭਾਨ ਅੱਲਾ ਸੁਭਾਨ ਅੱਲਾ ਸੁਭਾਨ ਅੱਲਾ, ਤੇ ਅੱਖ ਸਜਾਦ ਪੁੱਤਰ ਥੋੜਾ ਜਿਹਾ ਜ਼ਰਾ ਮਜਮੇ ਦੇ ਮੁਤਾਬਿਕ, ਅੱਖ ਸਜਾਦ ਬਚੜਾ ਮੈਂ ਰੋਵਣਾ ਚਾਹੁੰਦੀ ਹਾਂ ਮਕਤੂਲਾਂ ਕੋ, ਇਜਾਜ਼ਤ ਮਿਲੀ ਹੈ ਜਾਂ ਨਾ ਬੋਲੋ, ਮਿਲੀ ਹੈ ਨਾ ਭਾਈ, ਮੈਂ ਰੋ ਕਿੰਨੇ ਕਿਤਨੇ ਰੋਵਣ ਦੀ ਇਜਾਜ਼ਤ ਮਿਲੀ ਹੈ, ਸੁਭਾਨ ਅੱਲਾ ਯਾਰ ਰੋਜ਼ਾਨਾ ਸੁਣਦੇ ਜੀ, ਇੱਕ ਇੱਕ ਬੋਲੋ ਬੋਲੋ, ਮਿਲੀ ਹੈ ਨਾ ਇੱਕ ਇੱਕ ਵਹਿਣ ਦੀ, ਹੁਣ ਮੈਂ ਸੋਚੇਂਦਾ ਰਿਹਾ ਜਿਹੜੇ ਲਈ ਹਿੱਕ ਵਹਿਣ ਦੀ ਇਜਾਜ਼ਤ ਮਿਲੀ ਇਸ, ਦੇਖਾ ਖੜੇ ਤੂੰ ਲੱਥੀਏ ਜਾਂ ਉੱਠ ਬਹਿਣ ਦਾ ਇੰਤਜ਼ਾਰ ਕੀਤਾ, ਹਾਏ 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 ਹਾਏ, ਕੋਈ ਨਹੀਂ ਵੇ ਦਿਲ ਰੋਵਣ 'ਤੇ ਤਾਂ ਮੈਂ ਢੇਰ ਭੜੀ ਬੈਠਾ ਬਸ।
ਹੁਣ ਮੇਰੇ ਕੋਲ ਵਕਤ ਹੋਵੇ ਆ ਮੈਂ ਤਫਸੀਲ ਦੱਸਾਂ ਹਾਂ ਔਰ ਮੈਂ ਆਪਣੇ ਦਾਅਵੇ ਦਲੀਲ ਦੇਵਾਂ ਹਾਂ ਮੇਰੀ ਤਹਿਕੀਕ ਹੀ ਆ ਦੀਏ ਜੋ ਸੈਣ ਉੱਠ ਬਾਣ ਦਾ ਇੰਤਜ਼ਾਰ ਨਹੀਂ ਕੀਤਾ ਸ਼ਾਬਾ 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 ਹਾਂ ਕਾਬੂ ਕਰੇ ਵੱਡੀ ਦੁੱਖੀ ਗੱਲ ਮੈਂ ਸ਼ੁਰੂ ਕਰ ਦਿੱਤੀ ਬੜੇ ਕਦੀਮ ਤੇ ਅਜ਼ਾਦਾਰ ਲੋਕਾਂ ਪੜਦਾ ਬੈਠ ਬਸ ਖੜੇ ਉੱਠ ਤੂੰ ਲੱਥੀਏ ਪਹਿਲਾ ਕਦਮ ਬੀਬੀ ਰੱਖੀ ਹੈ ਮਕਤਲੇ ਚ ਇੱਜ਼ਤ ਮੇਰੇ ਆਲਮਾ ਤੇ ਹੱਥ ਹੀ ਬਾਰ ਬਾਰ ਕਸਮਾਂ ਨਾ ਚਵਾ ਜੋ ਜ਼ਿਆਦੀਆਂ ਕਸਮਾਂ ਚਾਹੋ ਤਾਂ ਕਸਮਾਂ ਦੀ ਤੌਕੀਰ ਨਹੀਂ ਰਹਿੰਦੀ ਸਾਦਾਤ ਮੈਂ ਕੋ ਕਸਮ ਹੀ ਹੁਸੈਨ ਦੇ ਭਾਈ ਦੇ ਘੋੜੇ ਤੋਂ ਲਾਹਣ ਦੀ ਬੀਬੀ ਪਹਿਲਾ ਕਦਮ ਰੱਖੀਏ ਜੋ ਜ਼ਖਮੀ ਬਗੈਰ ਸਰ ਦੇ ਹੁਸੈਨ ਦੀ ਲਾਸ਼ ਖੜੀ ਹੋ ਗਈ ਹੈ ਤਕਦਮੇ ਯਾ ਉਖਤੀ ਤਕਦਮੇ ਯਾ ਉਖਤੀ ਤਕਦਮੇ ਸੁਭਾਨ ਅੱਲਾ ਸੁਭਾਨ ਅੱਲਾ ਸੁਭਾਨ ਅੱਲਾ ਸ਼ਾਬਾਸ਼ ਸ਼ਾਬਾਸ਼ ਸਮਝ ਆਉਂਦੀ ਪਈ ਹੈ ਮੇਰੇ ਗੁਜ਼ਾਰਿਸ਼ਾਂ ਦੀ ਕਹਿੰਦੀ ਲਾਸ਼ ਉੱਠੀ ਹੈ ਬੀਬੀ ਦੀ ਤਾਜ਼ੀਮ ਵਿੱਚ ਓਏ ਹੁਸੈਨ ਦੀ ਲਾਸ਼ ਉੱਠੀ ਹੈ ਜ਼ਖਮੀ ਨੀ ਵੀ ਰੋਵਣ ਆਉਂਦਾ ਮੇਰੀ ਪੜ੍ਹਾਈ ਤੇ ਕੁਰਾਨ ਚਾਹ ਕੇ ਨਾ ਮੇਰੇ ਸਰ ਤੇ ਰੱਖ ਤੇਰਾ ਅੱਠਵਾਂ ਇਮਾਮ ਗਰੀਬੁਲ ਗੁਰਬਾ ਈਰਾਨ ਵਾਲਾ ਰੋ ਕੇ ਆਦੇ ਜਦੋਂ ਭੈਣ ਭਰਾ ਦੀ ਲਾਸ਼ ਤੇ ਆਈਏ ਸਵਾ ਤਰਾਏ ਲੱਖ ਜ਼ਖਮ ਹੁਸੈਨ ਦੇ ਬਦਨ ਤੇ ਜਿਤਨੇ ਕੁਰਾਨ ਦੇ ਹਰਫ ਹਨ ਕੁਰਾਨ ਦੇ ਹਰਫ ਹਨ ਜਿਤਨੇ ਜ਼ਖਮ ਹਨ ਮੇਰੀ ਸੈਨ ਸੁਭਾਨ ਅੱਲਾ ਸੁਭਾਨ ਅੱਲਾ ਰੋ ਪੋ ਯਾਰ ਸਾਰੇ ਤੁਹਾਡੇ ਰੋਵਣ ਵਾਸਤੇ ਪੜਦੇ ਪੜੇ ਸਾਦਾਤ ਮੋਮਿਨੀਨ ਨੇ ਫੋੜੀ ਵਿਛਾਈ ਹੈ ਤੁਹਾਨੂੰ ਦੂਰ ਦਰਾਜ਼ ਤੋਂ ਤਕਲੀਫ ਲਿੱਤੀ ਨੇ ਰੋਵਣ ਬੀਬੀ ਕੋ ਇਜਾਜ਼ਤ ਮਿਲੀ ਹੈ ਵਹਿਣ ਦੀ ਪਹਿਲਾ ਕਦਮ ਸੈਣ ਰੱਖੇ ਬਗੈਰ ਸਰ ਦੇ ਹੁਸੈਨ ਦੀ ਲਾਸ਼ ਸਰ ਤਸ਼ਾਮੇ ਗਰੀਬਾਂ ਦਾ ਖੋਲੀ ਕੂਫੇ ਗਿਣ ਗਿਆ ਹੈ ਨਾ ਹਾਏ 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 ਜੀ ਜੀ ਹੌਸਲਾ ਹੌਸਲਾ ਬਾਬਾ ਹੁਸੈਨ ਦੀ ਲਾਸ਼ ਤਾਜ਼ੀਮ ਵਿੱਚ ਉੱਠੀ ਏ ਆਖਾਂ ਅਗਲਾ ਲਵ ਸਿਰਫ ਹੁਸੈਨ ਦੀ ਲਾਸ਼ ਬਗੈਰ ਸਰ ਦੇ ਉੱਠੀ ਏ ਜਿਹੜੇ ਹੁਸੈਨ ਭੇਣ ਦੀ ਤਾਜ਼ੀਮ ਕਰ ਕੀਤੀ ਹੈ ਨਾ ਹੁਣ ਹੁਸੈਨ ਦਰਿਆ ਫੁਰਾਤ ਤੋਂ ਡਿੱਠੇ ਸੱਡ ਮਾਰ ਕੇ ਆ ਦਿਨ ਗਾਜ਼ੀ ਜ਼ੈਨਬ ਆਈ ਖੜੀਏ ਤੂੰ ਅਜਾਂ ਸੁੱਤਾ ਪਈ ਵਤ ਅਕਬਰ ਪੋਤਰ ਦੇ ਨਾਂ ਹਕਲ ਮਾਰ ਕੇ ਆ ਦਿਨ ਫੁੱਫੀ ਆਈ ਖੜੀਏ ਤੂੰ ਅਜਾਂ ਸੁੱਤਾ ਪਈ ਸੁਭਾਨ ਅੱਲਾ ਸੁਭਾਨ ਅੱਲਾ ਸਾਈਂ ਜਿਹੜਾ ਮੈਂ ਮਖਤਲ ਚ ਪੜ੍ਹੇ 72 ਲਾਸ਼ ਬਗੈਰ ਸਿਰ ਦੇ ਇਹ ਮੇਰੀ ਸਹਿਣ ਦੀ ਤਾਜ਼ੀਮ ਵਿੱਚ ਉੱਠੀ ਏ ਹੁਣ ਜ਼ਰਾ ਥੋੜ੍ਹਾ ਜਿਹਾ ਅੱਖ ਬੰਦ ਕਰਕੇ ਤਸੱਵਰ ਕਰਨਾ ਕਿਹੋ ਜਿਹਾ ਮੰਜ਼ਰ ਹੋ ਸੀ ਕਿੱਥਾਂ ਹੀ ਹੁਸੈਨ ਦੀ ਲਾਸ਼ ਖੜੀ ਹੈ ਬਗੈਰ ਸਰ ਦੇ ਕਿੱਥਾਂ ਹੀ ਅੱਬਾਸ ਦੀ ਲਾਸ਼ ਖੜੀ ਹੈ ਬਗੈਰ ਸਰ ਕਿੱਥਾਂ ਹੀ ਅਕਬਰ ਦੀ ਲਾਸ਼ ਖੜੀ ਹੈ ਬਗੈਰ ਸਰ ਕਿੱਥਾਂ ਹੀ ਹਬੀਬ ਦੀ ਲਾਸ਼ ਖੜੀ ਹੈ ਬਗੈਰ ਸਰ ਦੇ ਕਿੱਥਾਂ ਹੀ ਹੋਰ ਦੀ ਲਾਸ਼ ਖੜੀ ਹੈ ਬਗੈਰ ਸਰ ਦੇ ਮੈਂ ਸਕਲੈਨ ਘੱਲੂ ਦੁਨੀਆਂ ਦੇ ਉਸ ਆਲਮ ਕੋ ਇਨਾਮ ਦੇਸਾਂ ਜਿਹੜਾ ਇਹੋ ਜਿਹਾ ਇਹਤਰਾਮ ਅਜ਼ਲ ਤੋਂ ਅਬਦ ਤੱਕ ਪੂਰੀ ਕਾਇਨਾਤ ਚ ਕਹਿ ਮਸਤੂਰ ਦਾ ਸਾਬਿਤ ਬੜੀਆਂ ਹਸਤੀਆਂ ਦਾ ਜ਼ਿੰਦਾ ਲੋਕ ਤਾਂ ਕਰੇਂਦੇ ਰਹਿੰਦੇ ਨੇ ਇਹਤਰਾਮ ਵਾਹਿਦ ਬਿੰਤੇ ਅਲੀ ਏ ਜਿਹਦੀ ਤਾਜ਼ੀਮ ਵਿੱਚ 72 ਬਗੈਰ ਸਰ ਦੇ ਹਾਏ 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 ਆ ਗਈ ਹੈ ਅਗਲਾ ਮਾਤਮ ਦਾ ਲਫ਼ਜ਼ ਵਤ ਨਾਖੇ ਜੋ ਬੇਖਬਰੀ ਹੈ ਜਲਦੀ ਜਲਦੀ ਪੜ੍ਹਾ ਇਸ ਸੰਭਲ ਨਾ ਸੇ ਸੰਗੇ ਬਸ ਜਿਹੜੇ ਲੈ ਲਾਸ਼ਾਂ ਉੱਠੀਆਂ ਨਾ ਤੇ ਕੁਝ ਟਾਈਮ ਗੁਜ਼ਰੇ ਤੜਫੀਏ ਆਦੀ ਹੈ ਹੁਸੈਨ ਮੈਂ ਰਾਜ਼ੀ ਹਾਂ ਇਹਨਾਂ ਕੋ ਆਖ ਆਪਣੀ ਆਪਣੀ ਜਾ ਤੇ ਆਰਾਮ ਕਰਨ ਥੱਕ ਪਏ ਹੁਸੈਨ ਮੈਂ ਗਾਜ਼ੀ ਦਾ ਜ਼ਿਆਦਾ ਖੜਨਾ ਨਾ ਸਾਂਦੀ ਮੈਂ ਅਕਬਰ ਨੂੰ ਗਰਮ ਹਵਾ ਤੋਂ ਬਚਾ ਸੁਭਾਨ ਅੱਲਾ ਸੁਭਾਨ ਅੱਲਾ ਸੁਭਾਨ ਜ਼ਿੰਦਗੀ ਢੇਰ ਹੋਵੇ ਜਵਾਨੀਆਂ ਮਾਣੋ ਜਵਾਨੀਆਂ ਮਾਣੋ ਸਿਵਾਈ ਸੁਗਮ ਦੇ ਕੋਈ ਗਮ ਨਾ ਦੇ ਹਰ ਕੋਈ ਆਪਣੀ ਆਪਣੀ ਛਾਹ ਤੇ ਵੱਧ ਆਰਾਮ ਫਰਮਾ ਥੀ ਗਏ ਬਸ ਬਾਈ ਖਤਮ ਇੱਕ ਵਹਿਣ ਦੀ ਇਜਾਜ਼ਤ ਦਿਓ ਚਾਹ ਖੁਸ਼ ਅਲਾਨੀ ਨਾਲ ਡੁਲਾ ਸੁਣੋ ਚਾਹ ਜ਼ਿੰਦਗੀ ਦਾ ਨਹੀਂ ਸਮਝ ਆ ਗਈ ਹੈ ਬੀਬੀ ਦੀ ਅਸਮਤ ਜੀ ਬਾਬਾ ਹਾਏ ਹਾਏ ਮਜਾ ਲੇ ਬਾਬਾ ਹਾਏ ਹਾਏ ਹਾਏ
हाँ तू अगा लगा गए ना मेरे मजमून नाल टुर बाबा मैं सदके थी पोवा हर जाकर दे अपने लफ्ज होंगे ना अपना अंदाज होंगे मैं सदके थी पोवा सारिया लाशा जरा हौले हौले मजमे के मुताबिक सारिया लाशा अपनी अपनी जा ते आराम फरमा थी हूँ मेरी सैन अगला लफ्ज आख है आदि हुसैन नुकसान बहुए मैं कोई इजाजत ही कवैन दी मिली है हुन तू दसा तेरी लाश ते करा अब्बास दी लाश ते करा या अकबर दी लाश ते करा सुभान अल्लाह सुभान अल्लाह सुभान हुसैन आदिन मेरी आलमा तो गैरो मुअल्मा भेण साड़ी निभ वैसी अगर हो सकद तो उन्हें गरीबों की लाश से वन कर जेड़े करबला तो बारू लथे सुभान अल्लाह सुभान अल्लाह कोई लगनी है उम्मीद या छोड़ दे मां चल गए चल गई चलो रब तो सारा त्रुट गया हूँ लेकिन मैं मुकम्मल करना चाहता सारा जो रोजाना की ड्यूटी है थोड़ी भी तो सारी सारिया लाशा अपनी अपनी जहा ते आराम फरमा हो उन तारीखा दिया मेरी सैन भिरा दिलाज तवाफ शुरू की सुभान अल्लाह कई वेले भिरा दे सिरां दियों आब आंदी है कई वेले पवांदी कई वेले भिरा दिलाज दे सज्जू आब आंदी है कई वेले खबू जदा भेण काफी देर तवाफ की दे कप्पे गाले चो आवाज है के गुलेंदी रो गया दिया जेवर पा के शाम पई वेंदिया बहु मूंजी थी सा तेरा सर चुम दिया मगर तेरा धाड़े भेण को सर नहीं लभदा हुसैन फरमाते थक पोसे जेड़े वेले दा शिमर जुदा कीते खोली लाइन कूफे खेल गई है मेरा सर न लभसिया तू इत्थे मेरा धड़ सर कूफा है मेरी सैना दी हुसैन जे तेरा सर कूफा है ऐना लिबासो का तू बेकफल क्यों है हुसैन दिन जेड़े वेले दिया जरबा चलियन कातला मेरा लिबास लुट गिदा है पत्थर दिल दा तो मैदान में ना त्रीजी गल भेण इो जे कीती है करबला दी डगरी हली है आदिया सर तक कूफे घिन गए लिबाद कातला लुट ऐना इस बाव का तेरी हिक अंगेल कोई न हुसैना दिन जड़ी रात गुजरी है जमाल लईन मुंदरी दे लाला जज मेरे हाथ उंगली जुदा जेड़े ले उंगली ते रब चली है मेरी माँ को पास दे दर्द बोल सदके सदके वाह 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 यार बड़ी रूहानियत है मजले से बड़ी जी जी नौकर सही नौकर सही यार थोड़े वहन की आवाज वधाओ ना कुरलाट तो रह दिया तो सुभान अल्लाह सुभान अल्लाह सुभान अल्लाह ढेर पड़ गए ओहो बहुत ज्यादा पड़ गया माफी दे सो भाई जिंदगी का नहीं पता कुर्बान थी पवा हूँ हुसैन बहन तो डिठे फिर मैं दिन कोई बई गाल पुछने या कोई ना बीबी आदि बहुत तकलीफ नहीं तीन त्रे गाल ही पुछड़ी पहले तेरा सर चुमनी आम तेरा सर खैरा ते गुबे कफन डिठम तेरे लिबास दा पुछम हुसैन तेरी ही अंगल नजर नहीं आई मैं तेरी अंगल दा पुछ हुसैन आ दिन कोई बई गल बीबी आदि बिया कुछ ना पुछ दी हूँ हुसैन करवट बदलनी शुरू की दी है बेन समझ गई है कुछ हुसैन पुछना चाहता है बीबी आदि ना घबरा मैं अली दी थी या अली जय पिओ दी थी ना था मैं को दसा पुछना के चाहता है अकल मार गया दिल में ही का गाल पूछदा ऐना रिदाओ के तेरी चादर खेल के बीबी आदिया तेरी शादा दी दे रही तेरे कातिल मेरा बुरका लुट गई आदिया न गाली आई न अकबर आई
ਸੁਭਾਨ ਅੱਲਾ ਸੁਭਾਨ ਅੱਲਾ ਸੁਭਾਨ ਅੱਲਾ। ਬਸ ਭਾਈ ਬਸ ਭਾਈ ਬਸ ਭਾਈ ਬਸ ਬਸ ਖਤਮ ਬਈ ਇੱਕ ਲਫ਼ਜ਼ ਹੈ ਜਿਹੜਾ ਮੈਂ ਇੱਕ ਮਜਬੂਰ ਖੜਾ ਕਰਨ ਦਿਆ ਪੜ੍ਹਨ ਵਾਸਤੇ। ਅਜਾ ਭੈਣ ਰੋਂਦੀ ਖੜੀ ਆਈ ਆਲੀ ਹਸੈਨ ਦੇ ਦਮ ਨੇ ਸ਼ਿਕ ਬੱਚੀ ਦਾ ਹੱਥ ਆਏ ਫੁੱਫੀ ਅੰਮਾ ਜ਼ਰਾ ਹੱਟ ਵੰਜੋ ਨਾ ਮੈਂ ਬਾਬੇ ਕੋਲ ਆਉਣਾ ਚਾਹੁੰਦੀ। ਹੁਸੈਨ ਦੇਖੇ ਤਾਂ ਪਿਉ ਦੇ ਸੀਨੇ ਤੇ ਸੰਭਣ ਵਾਲੀ ਧੀ ਸਕੀ ਨਾ। ਸ਼ਾਬਾ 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 ਕਾਬੂ ਥੀ ਬਾਹਰ ਜ਼ਿੰਦਗੀ ਦਾ ਨਹੀਂ ਪਤਾ ਔਖੀ ਮੰਜ਼ਿਲ ਤੇ ਆ ਗਈ। ਪਹਿਲੇ ਤਾਂ ਟੁਰਦੀ ਆਈ ਆ ਮੇਰੀ ਧੀ ਮੈਂ ਹੱਟ ਗਈ ਹਾਂ ਤੂੰ ਮਿਲ ਬਾਬੇ ਕੋਲ ਕਰ ਵਿਦਾ ਬਾਬੇ ਨਾਲ। ਪਹਿਲੇ ਤਾਂ ਟੁਰਦੀ ਆਈਏ ਟੁਰਦੀ ਆਈਏ ਪੰਜ ਕਦਮ ਪਰੇ ਖੜ ਗਈ ਹੈ ਫੁੱਫੀ ਆਦੀ ਦੇਰ ਪਈ ਥੀਂਦੀ ਹੈ ਕੋਈ ਦਾ ਨਗਾਰਾ ਵੱਜਦਾ ਪਏ ਜ਼ਾਲਿਮ ਇੰਤਜ਼ਾਰ ਚਿੰਨ ਤਵੱਜੋ ਵੰਜ ਬਾਬੇ ਕੋਲ ਪਰੇ ਕਿਉਂ ਖੜ ਗਈ ਮੇਰੀ ਸੈਣਾ ਦੀ ਮੈਂ ਇਵੇਂ ਨਾ ਵੈਸਾ ਕਿਵੇਂ ਵੈਸੇ ਸ਼ਹਿਜ਼ਾਦੀ ਆਦੀ ਹੈ ਜਦੋਂ ਮੈਂ ਬਾਬੇ ਕੋਲ ਆਉਂਦੀਆਂ ਮੈਂ ਦੋ ਕਦਮ ਜਾਂ ਚਾਰ ਕਦਮ ਪਰੇ ਖੜ ਵੈਂਦੀ ਮੇਰਾ ਬਾਬਾ ਜ਼ਮੀਨ 'ਤੇ ਬਹਿੰਦਾ ਮੇਰੇ ਇਸਤਕਬਾਲ 'ਚ ਆਪਣੀਆਂ ਬਾਹੀਂ ਵਧਾਉਂਦਾ ਪਹਿਲੇ ਮੇਰੇ ਗੱਲ 'ਚ ਬਾਬਾ ਬਾਈ ਪੈਂਦਾ ਵਾ ਤੂੰ ਮੈਂ ਪਿਉ ਦੇ ਗੱਲ ਲੱਗਦੀ ਹਾਂ ਅੱਜ ਬਾਬਾ ਮੈਂ ਕੁ ਸਦੇ ਸੀ ਬਾਈ ਵਧਾਏ ਸੀ ਤਾਂ ਮੈਂ ਵੈਸਾਂ ਆਲੀਆ ਸੈਣਾ ਦੀ ਸਕੀਨਾ ਹੁਣ ਬਾਬਾ ਮਾਰਿਆ ਗਈ ਆਈ ਬਾਬੇ ਦੇ ਹੱਥ ਕੋਈ ਨਹੀਂ ਵਧਣੇ ਇਹ ਅਲਮ ਤਾਂ ਮੇਰਾ ਹੱਥ ਹੈ ਜ਼ਿੰਦਗੀ ਦਾ ਕੋਈ ਨਹੀਂ ਪਤਾ ਇਸ ਤੋਂ ਬੜਾ ਲਫ਼ਜ਼ ਮੈਂ ਆਖ ਨਹੀਂ ਸਕਦਾ ਜਦੋਂ ਸਕੀਨਾ ਸੁਣੇ ਜੋ ਬਾਬਾ ਮਾਰਿਆ ਗਏ ਹੱਥ ਬਲਦ ਲੱਕ ਰਹੇ ਸੀ ਆਈਏ ਪਿਉ ਦੀ ਲਾਸ਼ 'ਤੇ ਇਵੇਂ ਬੈਠੀ ਹੈ ਜਿਵੇਂ ਨਮਾਜ਼ੀ ਤਸ਼ਹੁਦ 'ਤੇ ਬਾਂਧੇ ਬਿਸਮਿਲ੍ਲਾ ਪੜ੍ਹ ਕੇ ਸਕੀਨਾ ਪਹਿਲੇ ਮਿੱਟੀ ਤੂੰ ਪਿਉ ਦੀ ਸੱਜੀ ਬਾਂਹ 'ਚ ਆ ਕੇ ਆਪਣੇ ਗੱਲ 'ਚ ਵੱਧ ਖੱਬੀ ਬਾ ਗੱਲ ਚ ਬਾ ਗਿਆ ਦੀ ਬਾਬਾ ਜਾਗ ਦੀ ਸ਼ਾਮ ਪਈ ਬਾਬਾ ਦੀ ਆਖਰੀ ਸਲਾਮ ਲਾਨਤੁਲਾ ਹੈ ਅਲਾ ਆਦਾ ਹਿੰਮਤ ਮਾਈ ਰੱਬ ਸੱਲਿਆ ਅਲਾ ਮੁਹੰਮਦ ਵਾ ਆਲ ਮੁਹੰਮਦ।